ਪਹਿਲਾ ਤਾਂ ਜਿਹੜਾ ਮੈਂ ਸਾਲ ਕੀਤੇ 2 ਸਮੈਸਟਰ ਮੈਂ ਆਪਣੇ ਆਪ ਨੂੰ ਕਹਿੰਦਾ ਇੱਕ ਤਰੀਕੇ ਨਾਲ ਚਲੋ ਸਟੋਰੀ ਹੋ ਗਈ। ਹਾਂਜੀ। ਨਾ ਤਾਂ ਜੀ ਮੈਂ ਬਹੁਤਾ ਧਿਆਨ ਦਿੱਤਾ ਫਿਊਚਰ ਨੂੰ, ਨਾ ਮੈਂ ਪੜ੍ਹਿਆ ਵਧੀਆ ਸੀਗਾ, GPA 3.9 ਆਈ ਆ, ਬਟ ਨਾ ਮੈਂ ਕੰਮ ਨੂੰ ਇੰਨਾ ਧਿਆਨ ਦਿੱਤਾ। ਵੀਕ ਬਸ ਘੰਟੇ ਮੈਂ ਲਾਉਣੇ ਜਾਂ 16 ਘੰਟੇ ਲਾ ਲੈਂਦੇ ਹਫਤੇ ਦੇ, ਸਿਕਿਉਰਿਟੀ ਦੀ 8-8 ਘੰਟੇ ਨਾ। ਅਤੇ ਮੈਨੂੰ ਯਾਦ ਹੈ 2018 'ਚ ਨਾ ਮੈਂ ਇੱਦਾਂ ਹੀ ਬੁੱਕਸ ਪੜ੍ਹ ਰਿਹਾ ਸੀਗਾ ਅਤੇ ਉਹ ਹੈਬਿਟਸ ਦੱਸ ਰਿਹਾ ਸੀ ਵੀ ਕਿੱਦਾਂ ਤੁਸੀਂ ਸਕਸੈਸਫੁਲ ਹੈਬਿਟ ਹੁੰਦੀ ਆ। ਉਦੋਂ ਮੈਨੂੰ ਆਪਣੇ ਆਪ 'ਤੇ ਇੰਨਾ ਹੋਇਆ ਨਾ, ਮੈਨੂੰ ਪਤਾ ਲੱਗਿਆ ਯਾਰ ਮੇਰੀ ਇੱਥੇ ਨਾ ਫੈਮਿਲੀ ਆ, ਮੈਂ 20-20 ਘੰਟੇ ਮਸਾਂ ਲਾ ਰਿਹਾ, ਮੇਰੇ ਕੋਲ ਕਿੰਨਾ ਫਾਲਤੂ ਟਾਈਮ ਆ, ਮੈਂ ਕਿੰਨਾ ਕੁਛ ਬਣ ਸਕਦਾ, ਮੈਨੂੰ ਕੋਈ ਰੋਕਣ ਵਾਲਾ ਨਹੀਂ ਇੱਥੇ ਸਕਸੈਸ 'ਚ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਬੈਠੇ ਹਾਂ ਬਾਈ ਬਰੈਂਪਟਨ ਜਾਣਾ ਆਪਾਂ। ਇੱਕ ਘੈਂਟ ਜਿਹੇ ਬੰਦੇ ਨਾਲ ਮਿਲਾਵਾਂਗੇ ਤੁਹਾਨੂੰ ਅਤੇ ਸਿੱਖਣ ਨੂੰ ਮਿਲੂ ਬਹੁਤ ਕੁਛ। ਬਾਈ ਦਾ ਕੈਨੇਡਾ ਦਾ ਸਫ਼ਰ ਦੀ ਗੱਲਬਾਤ ਕਰਾਂਗੇ। ਬਾਈ ਕੈਨੇਡਾ ਆਏ ਸੀ ਨਾ 2017 ਦੇ ਵਿੱਚ। 1-2 ਸਾਲ ਬਾਈ ਆਪਦੇ ਮੈਨੂੰ ਕਹਿੰਦਾ ਵੀ ਮੈਂ ਥੋੜ੍ਹਾ ਜਿਹਾ ਪਿੱਛੇ ਰਹਿ ਗਿਆ 1 ਸਾਲ। ਉਹ ਗਲਤੀਆਂ ਬਾਈ ਦੱਸੂ ਤੁਹਾਨੂੰ, ਅਤੇ ਬਾਈ ਦਾ ਨੈਟਵਰਕ ਦਾ ਸਿਸਟਮ ਵੀ ਕਿੱਦਾਂ ਵੱਡੇ ਲੋਕਾਂ ਤੱਕ ਅਪਰੋਚ ਕਰਦਾ ਬਾਈ, ਹੈ ਨਾ। ਆਪਾਂ ਨੂੰ ਇਹ ਬੜਾ ਡਾਊਟ ਹੁੰਦਾ ਕੈਨੇਡਾ ਜਾ ਕੇ ਜਾਂ ਹੋਰ ਵੀ ਕਿਸੇ ਵੀ ਮੁਲਕ 'ਚ ਵੀ ਯਾਰ ਆਪਾਂ ਵੱਡੇ ਬੰਦੇ ਤੱਕ ਕਿਵੇਂ ਅਪਰੋਚ ਕਰੀਏ, ਹੈ ਨਾ, ਵੀ ਉਹਨੂੰ ਈਮੇਲ ਕਰੀਏ, ਕਿੱਦਾਂ ਦੀ ਕਰੀਏ, ਕਿਵੇਂ ਦਾ ਹੈ ਨਾ ਸਿਸਟਮ ਹੁੰਦਾ। ਇਹੀ ਗੱਲਬਾਤ ਕਰਾਂਗੇ ਆਪਾਂ ਹਰਪ੍ਰੀਤ ਬਾਈ ਨਾਲ, ਕਿੱਦਾਂ ਨੈਟਵਰਕਿੰਗ ਆਪਦਾ ਤੁਸੀਂ ਕਨੈਕਸ਼ਨ ਬਣਾ ਸਕਦੇ ਹੋ, ਕਨੈਕਸ਼ਨ ਕਿੱਦਾਂ ਕੰਮ ਕਰਦਾ। ਅਤੇ ਬਾਈ ਵਲੰਟੀਅਰ ਵਰਕ ਵੀ ਕਰਦਾ, ਹੈ ਨਾ, ਸਟੂਡੈਂਟ ਦੀ ਹੈਲਪ ਵੀ ਕਰਦਾ। ਜੇ ਕੋਈ ਹਿੱਸਾ ਪਾਉਣਾ ਚਾਹੁੰਦਾ ਹੋਵੇ ਵੀਡੀਓ ਐਂਡ ਤੱਕ ਦੇਖਿਓ। ਬਾਈ ਨਾਲ ਗੱਲਬਾਤ ਕਰੀ ਆ ਅਤੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਿਓ। ਚਲੋ ਜੀ ਬਾਈ ਨੂੰ ਆਪਾਂ ਗੱਲਬਾਤ ਕਰਦੇ ਹਾਂ ਬਾਈ ਨਾਲ, ਆ ਜਾਓ ਬਾਈ। ਸੋ ਲਓ ਜੀ ਹਰਪ੍ਰੀਤ ਬਾਈ ਜੀ ਆਪਣੇ ਨਾਲ ਆ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ ਦੀ ਪਹਿਲਾਂ ਤਾਂ ਆਪਾਂ ਜਰਨੀ ਬਾਰੇ ਗੱਲਬਾਤ ਕਰਾਂਗੇ। ਕੈਨੇਡਾ ਦੇ ਵਿੱਚ ਕਦੋਂ ਆਏ ਸੀ ਨਾ, ਕਿਹੜਾ ਕੋਰਸ ਲੈ ਕੇ ਆਏ ਸੀ, ਪਿੱਛੋਂ ਕਿੱਥੋਂ ਬਿਲੋਂਗ ਕਰਦੇ ਆ ਨਾ, ਉਹਦੇ ਬਾਰੇ ਆਪਾਂ ਅਗਲੇ ਪੜਾਵਾਂ ਤੱਕ ਜਾਵਾਂਗੇ। ਸੋ ਸਭ ਤੋਂ ਪਹਿਲਾਂ ਹਰਪ੍ਰੀਤ ਦੱਸੋ ਬਾਈ ਤੁਸੀਂ ਪੰਜਾਬ ਤੋਂ ਕਿੱਥੋਂ ਪਿੱਛੋਂ? ਮੈਂ ਵੀ ਲੁਧਿਆਣੇ ਤੋਂ ਬੋਰਨ ਹੋਇਆ, ਪਰ ਜਿਹੜਾ ਸਾਡਾ ਪਿਛੋਕੜ ਹੈ ਦਾਦਕੇ ਆ ਉਹ ਸ਼੍ਰੀ ਮੁਕਤਸਰ ਸਾਹਿਬ ਤੋਂ। ਮੁਕਤਸਰ ਸਾਹਿਬ ਤੋਂ। ਕਦੋਂ ਆਏ ਸੀ ਕੈਨੇਡਾ? ਆਪਾਂ ਆਏ ਸੀਗੇ 2017 ਦੀ ਦਸੰਬਰ, ਕ੍ਰਿਸਮਸ ਤੋਂ 1 ਦਿਨ ਬਾਅਦ। ਓਕੇ। ਜੇ ਥੋੜ੍ਹਾ ਜਿਹਾ ਪਿੱਛੇ ਜਾਈਏ ਬਾਈ, ਜੇ ਆਪਾਂ ਤੁਹਾਡੀ ਇੰਡੀਆ ਵਾਲੀ ਸਟੱਡੀ ਬਾਰੇ ਗੱਲਬਾਤ ਕਰੀਏ, ਇੰਡੀਆ ਦੀ ਸਟੱਡੀ ਕਿਵੇਂ ਸੀ, ਕੀ ਲਈ ਸੀ, ਆਰਟਸ ਸੀ ਕੀ? ਨਹੀਂ, ਮੈਂ ਪੜ੍ਹਿਆ ਵੀ ਲੁਧਿਆਣੇ GNE ਕਾਲਜ ਤੋਂ, ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ, ਅਤੇ ਮੈਂ ਕੀਤੀ ਜੀ ਸਿਵਲ ਇੰਜੀਨੀਅਰਿੰਗ। ਮੇਰਾ ਸੀਗਾ 13 ਤੋਂ 17 ਇਨਟੇਕ ਸੀਗਾ ਮੇਰਾ। ਓਕੇ। ਕੈਨੇਡਾ ਵਾਲਾ ਕੀੜਾ ਸੀਗਾ ਜਾਂ ਜ਼ਰੂਰੀ ਸੀਗਾ ਜਾਂ ਵੀ ਇਹ ਸੀਗਾ ਵੀ ਹਾਂ ਉੱਥੇ ਫਿਊਚਰ ਵਧੀਆ ਆਣਾ? ਕਿਉਂਕਿ ਆਪਾਂ ਇਹ ਗੱਲਾਂ ਮੈਂ ਕਾਫੀ ਘੱਟ ਵੀਡੀਓ 'ਚ ਕਵਰ ਕਰਦਾ, ਵੀ ਪੁੱਛਾ ਜ਼ਰੂਰ ਕਰਿਆ ਕਰਾਂ ਸਟੂਡੈਂਟਾਂ ਨੂੰ ਵੀ ਕੈਨੇਡਾ ਆਏ ਨੇ ਕਿਸ ਮਕਸਦ ਨੂੰ ਲੈ ਕੇ ਆਏ ਸੀ, ਵੀ ਤੁਹਾਡਾ ਜੀ ਕਰਦਾ ਸ਼ੁਰੂ ਤੋਂ ਜਾਂ ਸਬੱਬੀ ਬਣ ਗਿਆ ਇੱਕ ਤਰ੍ਹਾਂ ਦਾ? ਤੁਸੀਂ ਕਹਿ ਲਓ ਕਿ ਇੱਕ ਤਰੀਕੇ ਨਾਲ ਬਣ ਗਿਆ ਨਾ। ਮੈਂ ਸੀਗਾ BTech ਕਰ ਲਈ ਅਤੇ ਮੇਰੀ ਸੀ ਹੁਣ ਮਾਸਟਰਸ ਕਰਨ ਦੀ GNE ਦੇ ਵਿੱਚ ਹੀ। ਮੈਂ ਐਗਜ਼ਾਮ ਦੀ ਤਿਆਰੀ ਕਰ ਰਿਹਾ ਸੀਗਾ ਵੀ ਵਧੀਆ ਨੰਬਰ ਆ ਜਾਂਦੇ, ਮਾਸਟਰਸ ਸੌਖੀ ਹੋ ਜਾਂਦੀ ਆ। ਅਤੇ ਮੇਰਾ ਦੋਸਤ ਆਸਟ੍ਰੇਲੀਆ ਵਾਸਤੇ ਇੰਗਲਿਸ਼ ਕਰਨ ਲੱਗਿਆ ਹੋਇਆ ਸੀਗਾ, ਅਤੇ ਮੈਨੂੰ ਉਦੋਂ ਪਤਾ ਲੱਗਿਆ ਵੀ ਹਾਂ ਕੈਨੇਡਾ ਠੀਕ ਆ, ਵੀ ਬਾਹਰ ਜਾ ਸਕਦਾ। ਫਿਰ ਮੈਂ ਸ਼ਾਮੀ ਆਇਲਸ ਕਰਦਾ ਸੀਗਾ, ਸਵੇਰੇ ਆਪਣੀ ਮਾਸਟਰਸ ਦੀ ਤਿਆਰੀ, ਅਤੇ ਆਇਲਸ ਵਧੀਆ ਆ ਗਈ। ਮੈਂ ਕਿਹਾ ਯਾਰ ਹੁਣ ਇੱਕ ਤਰੀਕੇ ਨਾਲ ਸਾਈਨ ਮਿਲ ਗਿਆ, ਚੱਲ ਲਾ ਕੇ ਦੇਖਦੇ ਹਾਂ ਫਾਈਲ। ਸਹੀ ਹੈ। ਜਦੋਂ ਹਰਪ੍ਰੀਤ ਮੈਂ ਆਇਆ ਸੀ ਨਾ, ਮੈਨੂੰ ਇਹ ਸੀਗਾ ਵੀ ਮੈਂ ਮੇਨ ਹੁੰਦਾ ਸੀ ਪੈਸੇ ਕਮਾਉਣ, ਬਾਹਰ ਪੈਸੇ ਵਾਲੇ ਬਣਦੇ ਆ ਨਾ। ਮੈਨੂੰ ਲੱਗਦਾ ਵੀ ਹਰਪ੍ਰੀਤ ਇਸ ਵਿਜ਼ਨ ਆਇਆ ਹੋਊਗਾ ਕਿ ਤੁਹਾਡਾ ਜਿਹੜਾ ਤਾਂ ਮੈਂ YouTube ਚੈਨਲ ਵੀ ਦੇਖਿਆ, ਵੀ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਤੁਹਾਡਾ ਵਿਜ਼ਨ ਹੋਰ ਸੀਗਾ ਜਾਂ ਪੈਸਾ ਸੀਗਾ ਜਾਂ ਕੀ ਚੀਜ਼ ਸੀ? ਮੇਰੀ ਵੀ ਦੇਖੋ ਆਪਣੀ ਪਿਛਲੀ ਵਾਰ ਗੱਲ ਹੋਈ ਸੀ ਨਾ। ਹਾਂਜੀ। ਪਹਿਲਾ ਤਾਂ ਜਿਹੜਾ ਮੈਂ ਸਾਲ ਕੀਤੇ 2 ਸਮੈਸਟਰ ਮੈਂ ਆਪਣੇ ਆਪ ਨੂੰ ਕਹਿੰਦਾ ਇੱਕ ਤਰੀਕੇ ਨਾਲ ਚਲੋ ਸਟੋਰੀ ਹੋ ਗਈ। ਹਾਂਜੀ। ਨਾ ਤਾਂ ਜੀ ਮੈਂ ਬਹੁਤਾ ਧਿਆਨ ਦਿੱਤਾ ਫਿਊਚਰ ਨੂੰ, ਨਾ ਮੈਂ ਪੜ੍ਹਿਆ ਵਧੀਆ ਸੀਗਾ, GPA 3.9 ਆਈ ਆ, ਬਟ ਨਾ ਮੈਂ ਕੰਮ ਨੂੰ ਇੰਨਾ ਧਿਆਨ ਦਿੱਤਾ। ਵੀਕ ਬਸ ਘੰਟੇ ਮੈਂ ਲਾਉਣੇ ਜਾਂ 16 ਘੰਟੇ ਲਾ ਲੈਂਦੇ ਹਫਤੇ ਦੇ, ਸਿਕਿਉਰਿਟੀ ਦੀ 8-8 ਘੰਟੇ ਨਾ। ਅਤੇ ਮੈਨੂੰ ਯਾਦ ਹੈ 2018 'ਚ ਨਾ ਮੈਂ ਇੱਦਾਂ ਹੀ ਬੁੱਕਸ ਪੜ੍ਹ ਰਿਹਾ ਸੀਗਾ, ਅਤੇ ਉਹ ਹੈਬਿਟਸ ਦੱਸ ਰਿਹਾ ਸੀ ਵੀ ਕਿੱਦਾਂ ਤੁਸੀਂ ਸਕਸੈਸਫੁਲ ਹੈਬਿਟ ਹੁੰਦੀ ਆ। ਉਦੋਂ ਮੈਨੂੰ ਆਪਣੇ ਆਪ 'ਤੇ ਇੰਨਾ ਹੋਇਆ ਨਾ, ਮੈਨੂੰ ਪਤਾ ਲੱਗਿਆ ਯਾਰ ਮੇਰੀ ਇੱਥੇ ਨਾ ਫੈਮਿਲੀ ਆ, ਮੈਂ 20-20 ਘੰਟੇ ਮਸਾਂ ਲਾ ਰਿਹਾ, ਮੇਰੇ ਕੋਲ ਕਿੰਨਾ ਫਾਲਤੂ ਟਾਈਮ ਆ, ਮੈਂ ਕਿੰਨਾ ਕੁਛ ਬਣ ਸਕਦਾ, ਮੈਨੂੰ ਕੋਈ ਰੋਕਣ ਵਾਲਾ ਨਹੀਂ ਇੱਥੇ ਸਕਸੈਸ 'ਚ। ਬਿਲਕੁਲ। ਉਸ ਤੋਂ ਬਾਅਦ ਬਾਈ ਮੈਂ ਬੜੇ ਹੱਥ ਪੈਰ ਮਾਰਨੇ ਸ਼ੁਰੂ ਕੀਤੇ, ਮੈਂ ਲੋਕਾਂ ਨੂੰ ਅਪਰੋਚ ਕਰਨ ਲੱਗਿਆ ਕੀ ਸਿੱਖਣਾ ਕੀ ਨਹੀਂ ਸਿੱਖਣਾ। ਉਸ ਤੋਂ ਬਾਅਦ ਮੈਂ ਇੱਕ ਤਰੀਕੇ ਨਾਲ ਜੀ ਚੇਂਜ ਹੋ ਗਿਆ ਬਹੁਤ, 100% ਨਾ ਫਲਿੱਪ ਹੋ ਗਿਆ ਮੇਰਾ ਮਾਈਂਡ। ਓਕੇ। ਹੁਣ ਹਰਪ੍ਰੀਤ ਆਪਾਂ ਇਹ ਵੀ ਗੱਲਬਾਤ ਕਰਾਂਗੇ, ਸਟੂਡੈਂਟਾਂ ਨੂੰ ਕਿਤੇ ਨਾ ਕਿਤੇ ਤੁਸੀਂ ਸਲਾਹ ਦੇਣੀ ਚਾਹੋਗੇ? ਉੱਪਰ ਮੈਸੇਜ ਕੋਈ ਚੱਕਰ ਤਾਂ ਨਹੀਂ ਨਾ? ਕਿਤੇ ਨਾ ਕਿਤੇ ਸਟੂਡੈਂਟ ਨੂੰ ਸਲਾਹ ਦੇਣੀ ਚਾਹੋਗੇ ਜਿਵੇਂ ਤੁਸੀਂ ਇੱਥੇ ਆਏ ਨਾ, ਵੀ ਕਿੱਦਾਂ ਸ਼ੁਰੂ ਤੋਂ ਬੰਦਾ ਕਿੱਦਾਂ ਸਟਾਰਟ ਕਰੇ, ਵੀ ਹਾਂ ਯਾਰ ਲੋਕਾਂ ਤੱਕ ਅਪਰੋਚ ਕਰੇ, ਕਿਸੇ ਨੂੰ ਕੋਈ ਬੰਦਾ ਦੇਖੇ ਜਿਹੜਾ ਉਹਨੂੰ ਦੱਸ ਸਕੇ, ਜਾਂ YouTube ਚੈਨਲ ਰਿਕਮੈਂਡ ਕੀ ਚੀਜ਼ ਜਾਂ ਬੁੱਕਸ ਪੜ੍ਹੇ ਕੀ ਕਰੇ। ਵੀ ਇੱਥੇ ਕੈਨੇਡਾ ਦੇ ਲੋਕਾਂ ਨੂੰ ਮੈਂ 4 ਸਾਲਾਂ ਬਾਅਦ ਸੁਰਤ ਆਉਂਦੀ ਹੈ ਮੇਰੇ ਵਰਗਿਆਂ ਨੂੰ ਵੀ ਯਾਰ ਆਹ ਕਰਨਾ ਚਾਹੀਦਾ ਸੀ, ਯਾਰ ਲੇਟ ਆ ਆਪਾਂ। ਹੁਣ ਮੈਂ ਵੀਡੀਓ ਅਕਸਰ ਪਾਉਂਦਾ ਰਹਿਣਾ ਵੀ ਆਹ ਚੀਜ਼ਾਂ ਲੇਟ ਆ। ਤੁਸੀਂ ਸਟੂਡੈਂਟ ਨੂੰ ਕੀ ਸੁਜੈਸਟ ਕਰੋਗੇ ਵੀ ਜਿਹੜੀਆਂ ਗੱਲ ਤੁਸੀਂ ਕੀਤੀਆਂ ਨੇ ਬੱਚੇ ਨਾ ਕਰਨ? ਬਈ ਇਹ ਤਾਂ ਦੇਖੋ ਇੱਥੇ ਆਪਾਂ ਨਾ ਜਦੋਂ ਸਟੂਡੈਂਟ ਹੁੰਦੇ ਆ ਆਪਣਾ ਸਰਕਲ ਇੱਕ ਛੋਟਾ ਹੁੰਦਾ, ਜਾਂ ਤਾਂ ਕਾਲਜ ਵਾਲੇ ਦੋਸਤ ਹੁੰਦੇ ਜਾਂ ਕੰਮ ਵਾਲੇ, ਉਹ ਵੀ ਮੋਸਟਲੀ ਆਪਣੀ ਕਮਿਊਨਿਟੀ ਵਾਲੀ। ਜੇ ਤਾਂ ਤੁਸੀਂ ਕੈਨੇਡਾ ਐਕਸਪੋਜ਼ ਕਰਨਾ ਵੀ ਆਪ ਦੇਖਣਾ ਹਾਂ ਕੀ ਇਹਨਾਂ ਦਾ ਕਲਚਰ ਕੀ ਆ, ਲੋਕਾਂ ਨੂੰ ਮਿਲਣਾ,
ਫਿਰ ਤਾਂ ਤੁਹਾਨੂੰ ਨਿਕਲਣਾ ਪੈਣਾ, ਲੋਕਾਂ ਨਾਲ ਗੱਲਾਂ ਮਾਰਨੀਆਂ ਪੈਣੀਆਂ। ਮੈਨੂੰ ਵੀ ਥੋੜ੍ਹੀ ਲੇਟ ਆਈ ਸੀ, ਮੈਨੂੰ ਸਾਲ 1.5 ਸਾਲ ਬਾਅਦ, ਜਿਵੇਂ ਹੁਣੀ ਗੱਲ ਦੱਸੀ। ਫਿਰ ਮੈਨੂੰ ਆਈ ਸੀਗਾ ਜੀ ਕਿੱਦਾਂ ਮਿਲਣਾ। ਮੈਂ ਆਪਣੀ ਕਹਾਣੀ ਦੱਸਦਾ, ਸ਼ਾਇਦ ਉਹ ਰਿਲੇਟ ਕਰ ਸਕੇ ਕੋਈ। ਬਿਲਕੁਲ। ਤੇ ਮੈਨੂੰ ਸੀਗਾ ਜੀ ਹੁਣ ਮੈਂ ਮਿਲਣਾ ਚਾਹੁੰਦਾ ਜਿਹੜਾ ਮੈਨੂੰ ਗਾਈਡ ਕਰ ਸਕੇ, ਬੰਦੇ ਜਿਹੜੇ ਨਿਕਲ ਚੁੱਕੇ ਜਰਨੀ 'ਚ। ਫਿਰ ਮੈਂ ਸੋਚਿਆ ਪਹਿਲਾਂ ਮੈਂ ਆਪਣੀ ਕਮਿਊਨਿਟੀ 'ਚ ਹੀ ਅਪਰੋਚ ਕਰਦਾ, ਅਤੇ ਇੱਦਾਂ ਜੀ ਮੈਂ ਆਪਣੀ ਕਮਿਊਨਿਟੀ ਵਿੱਚ ਸਰਚ ਮਾਰਨ ਲੱਗੇ ਵੀ ਕਿਹੜਾ ਬੰਦੇ ਨੂੰ ਮੈਂ ਮਿਲ ਸਕਦਾ ਜਿਹੜਾ ਮੈਨੂੰ ਸਿਖਾ ਸਕੇ ਵੀ ਕੈਨੇਡਾ ਦੀ ਦੁਨੀਆਦਾਰੀ ਕੀ ਆ। ਜੀ ਇੱਦਾਂ ਮੈਂ ਫਿਰ ਇੱਦਾਂ ਦੇਖਿਆ ਕਿ ਆਪਣੀ ਪੰਜਾਬੀ ਕਮਿਊਨਿਟੀ 'ਚ ਇੱਕ ਸੁਖਜੀਤ ਸਿੰਘ ਜੀ ਨੇ। ਓਕੇ। ਉਹਨਾਂ ਦਾ ਆਪਣੇ ਕਿੰਨੇ ਇਮੀਗ੍ਰੈਂਟ ਹੁੰਦੇ ਜੀ ਕੈਨੇਡਾ 'ਚ, ਅਤੇ ਉਹਨਾਂ ਨੂੰ ਇੱਦਾਂ ਨੋਮੀਨੇਟ ਕੀਤਾ ਗਿਆ ਜੀ ਉਹ ਟੋਪ 25 ਕੈਨੇਡੀਅਨ ਇਮੀਗ੍ਰੈਂਟ ਵਿੱਚ ਆ। ਓਕੇ। ਹੈ ਨਾ ਜੀ, ਕਿੰਨੇ ਆਉਂਦੇ ਟੋਪ 25 'ਚ। ਫਿਰ ਮੈਂ ਕਿਹਾ ਜੀ ਜੇ ਤਾਂ ਮੈਂ ਇੱਥੇ ਪਹੁੰਚਣਾ ਤਾਂ ਮੈਨੂੰ ਉਹਨਾਂ ਨੂੰ ਹੀ ਫੋਲੋ ਕਰਨਾ ਪੈਣਾ ਤਾਂ ਕਿ ਉਹ ਮੈਨੂੰ ਦੱਸ ਸਕਣ। ਅਤੇ ਤੁਸੀਂ ਜੇ ਕਦੀ ਕਿਸੇ ਨਾਲ ਨੈਟਵਰਕ ਬਣਾਉਣਾ ਜੀ, ਮੈਂ ਉੱਦਾਂ ਹੀ ਬੰਦਾ ਪਹਿਲਾਂ ਸੋਚ ਲਿਆ ਕਿਹਨੂੰ ਮੈਂ ਫੋਲੋ ਕਰਨਾ ਚਾਹੁੰਦਾ। ਫਿਰ ਤੁਸੀਂ ਉਹਦੀ ਜਰਨੀ ਦੇਖੋ, ਉਹਨੂੰ ਦੇਖੋ ਪ੍ਰੋਫਾਈਲ 'ਤੇ ਵੀ ਕੀ ਇਵੈਂਟ ਆ ਕੀ ਨਹੀਂ ਹੈ, ਕਿਸ ਤਰੀਕੇ ਨਾਲ ਬੰਦਾ ਲੱਭ ਲਿਆ ਹੁਣ ਤੁਹਾਡਾ ਅਗਲਾ ਕਿੱਦਾਂ ਫੇਸ ਟੂ ਫੇਸ ਇੰਟਰੈਕਸ਼ਨ ਹੋ ਸਕੇ। ਫਿਰ ਜੀ ਮੈਂ ਉਹਨਾਂ ਨੇ ਸਿੱਧਾ ਲੱਭ ਲਿਆ ਸੀਗਾ ਕਿ ਉਹਨਾਂ ਦਾ ਇਵੈਂਟ ਚੱਲ ਰਿਹਾ ਸੀਗਾ। ਮੈਂ ਇਵੈਂਟ 'ਤੇ ਪਹੁੰਚ ਗਿਆ ਅਤੇ ਇਵੈਂਟ ਬਹੁਤ ਵਧੀਆ ਸੀਗਾ। ਵੋਲੰਟੀਅਰ ਦਾ ਦੱਸ ਰਹੇ ਸੀਗੇ, ਉਹ ਵੀ ਮੈਨੂੰ ਬੜਾ ਉੱਥੋਂ ਮੈਂ ਸਿੱਖਿਆ ਕਿ ਵੋਲੰਟੀਅਰ ਕਿਉਂ ਜ਼ਰੂਰੀ ਹੈ। ਓਕੇ। ਅਤੇ ਵੀਰੇ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਵੋਲੰਟੀਅਰ ਕਿਉਂ ਜ਼ਰੂਰੀ ਹੈ। ਅਤੇ ਜੋ ਨੈਟਵਰਕ ਮੁੱਕਿਆ ਨਾ, ਫਿਰ ਮੈਂ ਹਿੰਮਤ ਕਰਕੇ ਭਾਜੀ ਨਾਲ ਗੱਲ ਕੀਤੀ ਅਤੇ ਬਸ ਉੱਦਣ ਹਿੰਮਤ ਕੀਤੀ ਅਤੇ ਅੱਜ ਅਸੀਂ ਸਾਡੀ ਬਹੁਤ ਵਧੀਆ ਫਰੈਂਡਸ਼ਿਪ ਲਾ ਲਓ। ਅਤੇ ਉਹ ਮੇਰੇ ਮੈਂਟਰ ਵੀ ਨੇ, ਬਹੁਤ ਉਹਨਾਂ ਤੋਂ ਸਿੱਖਦਾ। ਅਤੇ ਤੁਸੀਂ ਬਸ ਬੰਦਾ ਸੋਚ ਲਓ ਅਤੇ ਉਹਨਾਂ ਨੂੰ ਕਿੱਦਾਂ ਹੁਣ ਤੁਸੀਂ ਫੇਸ ਟੂ ਫੇਸ ਕਰ ਸਕਦੇ ਹੋ ਨਾ, ਸੰਗ ਕੱਢ ਦਿਓ। ਲਾਈਫ ਲੈਸਨ ਸਿੱਖ ਲਏ ਬਹੁਤ ਉਹਨਾਂ ਤੋਂ, ਬਹੁਤ ਸਿੱਖ ਲਏ ਜੀ। ਹੁਣ ਅੱਗੇ ਵੀ ਮਿਲੀ ਜਾਂਦਾ ਮੈਂ ਲੋਕਾਂ ਨੂੰ, ਤੁਹਾਨੂੰ ਮਿਲ ਲਿਆ ਆਪਣੇ ਚੈਨਲ ਲਈ, ਹੈ ਨਾ। ਚਲੋ ਮੈਂ ਤਾਂ ਬੜਾ ਵੱਡਾ ਹੈ ਨਹੀਂ, ਇਹ ਬਾਰੇ ਗੱਲ ਕਰਦਾ। ਹੁਣ ਬਾਈ ਜੀ ਨੂੰ ਵੀ ਪੁੱਛਾਂਗੇ YouTube ਚੈਨਲ ਬਾਰੇ, ਅਤੇ ਬਾਈ ਜੀ ਨੂੰ ਪੁੱਛਾਂਗੇ ਜਿਹੜੇ ਬਾਈ ਦਾ ਕੰਮ ਪਤਾ ਕੀ ਆ। ਬਾਈ ਦਾ ਹੈਗਾ YouTube ਚੈਨਲ, ਸਬਸਕ੍ਰਾਈਬਰ ਵੀ ਹੈ ਨਹੀਂ ਇੰਨੇ, ਪਰ ਬਾਈ ਦੇ ਜਿਹੜੇ ਗੋਰਿਆਂ ਨਾਲ ਗੱਲਾਂ ਕਰਦਾ ਜਾਂ ਹੋਰ ਚੰਗੇ ਲੋਕਾਂ ਤੱਕ ਅਪਰੋਚ ਆ, ਮੇਰੇ ਵਰਗਾ ਵੀ ਨਹੀਂ ਅਪਰੋਚ ਕਰ ਸਕਦਾ ਬੇਸ਼ੱਕ ਕਿੰਨੇ ਸਬਸਕ੍ਰਾਈਬਰ ਨੇ। ਬਾਈ ਨੂੰ ਹੀ ਪੁੱਛਾਂਗੇ, ਬਾਈ ਤੁਸੀਂ ਵੱਡੇ ਲੋਕਾਂ ਤੱਕ ਅਪਰੋਚ ਕਿਵੇਂ ਕਰਦੇ ਹੋ? ਜਿਹੜੀ ਨੈਟਵਰਕ ਵਾਲਾ ਸਿਸਟਮ ਹੈ ਕਿਵੇਂ ਕਰਦੇ ਹੋ ਅਪਰੋਚ? ਵੀਰੇ ਪਹਿਲਾਂ ਤਾਂ ਨਾ ਜੀ ਮੈਂ ਆਪਣੇ ਸੰਗ ਕੱਢਤੀ ਆ। ਮੈਂ ਜੇ ਈਮੇਲ ਕਰਨੀ ਹੋਵੇ, ਫੋਨ ਕਰਨਾ ਹੋਵੇ ਨਾ, ਮੈਂ ਕਿਸੇ ਨੂੰ ਵੀ ਕਰ ਸਕਦਾ। ਜੇ ਕਿਸੇ ਕੰਪਨੀ ਦਾ CEO ਹੋਵੇ, ਮੈਨੂੰ ਸੰਗ ਨਹੀਂ ਹੈ ਕਿ ਨਾ ਮੈਨੂੰ ਡਾਏਗਾ, ਮੈਂ ਨੰਬਰ ਮੈਨੂੰ ਪਤਾ, ਮੈਂ ਲਾ ਲੈਣਾ। ਬਟ ਮੈਂ ਜੇ ਚੈਨਲ ਦੀ ਕਿਵੇਂ ਅਪਰੋਚ ਕਰਦਾ, ਇੱਕ ਤਾਂ ਤੁਹਾਡੀ ਜੈਨੂਇਨ ਅਪਰੋਚ ਹੋਣੀ ਚਾਹੀਦੀ ਆ। ਅਗਲਾ ਬੰਦਾ ਤੁਹਾਡੇ ਤੋਂ ਵੱਧ ਐਕਸਪੀਰੀਅੰਸ ਉਹ ਪਰਖ ਲੈਂਦਾ ਬਈ ਇਹ ਕੰਮ ਲਈ ਆਇਆ ਕਿ ਸੱਚੀ ਕੋਈ ਇਨਫੋਰਮੇਸ਼ਨ ਲੈਣਾ ਚਾਹੁੰਦਾ। ਸੋ ਜਿਵੇਂ ਤੁਸੀਂ ਮੇਰੇ ਚੈਨਲ 'ਤੇ ਦੇਖਿਆ ਨਾ, ਮੈਂ ਕੈਨੇਡਾ ਲਈ ਮੈਡਲ ਜਿੱਤ ਕੇ ਆਏ ਹੋਏ ਉਹ ਬੰਦੇ ਵੀ ਆਏ ਨੇ। ਅਤੇ ਮੈਂ ਰੀਸੈਂਟਲੀ ਇੱਕ ਦਿਮਾਗ ਦੇ ਸਾਇੰਟਿਸਟ ਨਾਲ ਗੱਲ ਕੀਤੀ ਜੀ, ਅਮਰੀਕਾ ਤੋਂ, ਬਹੁਤ ਸਾਈਕੋਥੈਰੇਪੀਸ, ਰੀਅਲ ਸਟੇਟ ਦੇ ਬਹੁਤ ਵਧੀਆ, ਵੈਨਕੂਵਰ ਤੋਂ ਐਲੈਕਸ ਦਨਬਾਰ। ਇੱਦਾਂ ਇਹਨਾਂ ਨੂੰ ਮੈਂ ਲੋਕਾਂ ਦੇ ਮੈਂ ਦੇਖਿਆ, ਮਤਲਬ ਇੱਕ ਪ੍ਰੋਫੈਸ਼ਨਲ ਤੋਂ ਮੈਂ ਲੱਭ ਲੈਂਦਾ ਵੀ ਕਿਹੜੇ ਇਸ ਵੇਲੇ ਉਸ ਪੋਜੀਸ਼ਨ 'ਤੇ ਪਹੁੰਚੇ ਹੋਏ ਕਿ ਜਿਹੜੇ 10-10 ਸਾਲ ਆ ਨਾ ਐਕਸਪੀਰੀਅੰਸ ਵਾਲੇ ਬੰਦੇ ਪੀਕ 'ਤੇ ਪਹੁੰਚੇ ਹੋਏ ਆ। ਸੋ ਮੈਂ ਪਹਿਲਾਂ ਇੱਦਾਂ ਹੀ ਜਿਵੇਂ ਤੁਹਾਨੂੰ ਮੈਂ ਦੱਸਿਆ, ਪਹਿਲਾਂ ਮੈਂ ਦੇਖਦਾ ਵੀ ਕਿਹੜੀ ਚੀਜ਼ ਲਈ ਮੈਂ ਵੀਡੀਓ ਬਣਾਉਣਾ ਚਾਹੁੰਦਾ। ਜੇ ਮੈਨੂੰ ਪਤਾ ਕਿ ਅਗਲੀ ਵੀਡੀਓ ਮੈਂ ਕੋਈ ਸਾਇੰਟਿਸਟ ਨਾਲ ਬਣਾਉਣਾ ਚਾਹੁੰਦਾ, ਫਿਰ ਮੈਂ ਦੇਖਦਾ ਸਾਇੰਟਿਸਟ ਕਿੰਨਾ ਉਹਨੂੰ ਲੈ ਕੇ ਆ ਸਕਦਾ। ਫਿਰ ਮੈਂ ਉਹਨਾਂ ਦੀ ਵਰਕ ਦੀ ਰਿਸਰਚ ਕਰਦਾ ਜੀ, 2-3 ਦਿਨ ਲਾ ਦਿੰਦਾ ਵੀ ਕੀ ਉਹਨਾਂ ਨੇ ਕੰਮ ਕੀਤਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਵੈਂਟ ਲਾਇਆ, ਕੀ ਉਹਨਾਂ ਨੇ ਬੁੱਕਸ ਲਿਖੀਆਂ, ਫਿਰ ਉਹਨਾਂ ਦੀ ਬੁੱਕਸ ਨੂੰ ਮੈਂ ਦੇਖਦਾ। ਮੈਂ ਵੀਡੀਓ ਵੀ ਦੱਸੀ ਸੀ, ਬੁੱਕਸ ਜ਼ਰੂਰੀ ਨਹੀਂ ਆਪਾਂ ਪੈਸੇ ਲੈ ਕੇ ਬਣਾਉਣੀ ਆ, ਤੁਸੀਂ ਲਾਇਬ੍ਰੇਰੀ ਤੋਂ ਬੁੱਕਸ ਲੈ ਸਕਦੇ ਹੋ ਫ੍ਰੀ ਦੇ ਵਿੱਚ। ਮੈਂ ਦੇਖਦਾ, ਫਿਰ ਲਾਇਬ੍ਰੇਰੀ ਤੋਂ ਮੈਂ ਬੁੱਕਸ ਲੈ ਲੈਂਦਾ ਜੀ, ਫਿਰ ਚੰਗੀ ਤਰ੍ਹਾਂ ਰਿਸਰਚ ਕਰਦਾ। ਫਿਰ ਉਹਨਾਂ ਨੂੰ ਜੈਨੂਇਨ ਤਰੀਕੇ ਨਾਲ ਈਮੇਲ ਪਾਉਣੀ ਵੀ ਤੁਹਾਡੀ ਆਹ ਬੁੱਕਸ ਤੋਂ ਮੈਂ ਪੜ੍ਹੀ, ਆਹ ਗੱਲਾਂ ਤੁਹਾਡੀ ਮੈਨੂੰ ਵਧੀਆ ਲੱਗੀਆਂ, ਤੁਸੀਂ ਚੈਨਲ 'ਤੇ ਆਓਗੇ, ਮੈਂ ਆਹ ਗੱਲਾਂ ਕਰਨਾ ਚਾਹੁੰਦਾ ਕਿਉਂਕਿ ਮੇਰੀ ਆਡੀਅੰਸ ਲਈ ਬਹੁਤ ਵੈਲਿਊਬਲ ਨੇ। ਅਤੇ ਤੁਸੀਂ ਸਰਪ੍ਰਾਈਜ਼ ਹੋਵੋਗੇ ਜੀ, ਤੁਸੀਂ ਬਸ ਇਨੀਸ਼ੀਏਟਿਵ ਕਰੋ, ਰਿਸਪੌਂਸ ਅੱਗੋਂ ਆ ਜਾਂਦਾ। ਓਕੇ। ਸੋ ਬਾਈ ਜਿਹੜੇ ਕਿਉਂਕਿ ਮੈਨੂੰ ਵੀ ਨਹੀਂ ਪਤਾ ਜੀ, ਸਹੀ ਦੱਸਾਂ, ਜਿਵੇਂ ਵੱਡੇ ਲੋਕਾਂ ਨੂੰ ਅਪਰੋਚ ਕਰਨੀ ਨਾ, ਮੈਂ ਦੇਖਦਾ ਵੀ ਇਹਦਾ ਫੋਨ ਨੰਬਰ ਕਿੱਥੋਂ ਮਿਲੂ ਜਾਂ ਈਮੇਲ ਦਾ ਸੋਚੀ ਨਹੀਂ ਕਦੇ। ਅਤੇ ਬਾਈ ਜੀ ਹੁਣ ਆਪਾਂ ਚੈਨਲ ਦੀ ਗੱਲ ਕਰਦੇ ਹਾਂ, ਤੁਸੀਂ ਚੈਨਲ ਬਣਾਇਆ ਨਾ, ਬਾਈ ਦੇ ਚੈਨਲ 'ਤੇ ਮੇਰੀ ਵੀਡੀਓ ਵੀ ਬਾਈ ਨੇ ਇੰਟਰਵਿਊ ਕੀਤੀ ਸੀ ਮੇਰੀ, ਦੇਖ ਲਿਓ ਜ਼ਰੂਰ ਜਾ ਕੇ। ਅਤੇ ਬਾਈ ਦੇ ਜਦੋਂ ਚੈਨਲ ਖੋਲ੍ਹਦੇ ਆ ਨਾ, ਅਤੇ ਜਿੱਦਾਂ ਸੋਸ਼ਲ ਜਿਹੜੇ ਆਸੇ ਪਾਸੇ ਆਪਣੇ ਜਿਹਦੀ ਗੱਲਾਂ ਨਹੀਂ ਹੁੰਦੀਆਂ ਆਸੇ ਪਾਸੇ ਚੈਨਲਾਂ 'ਤੇ, ਬਾਕੀ ਗੱਲਾਂ ਨੂੰ ਮੈਂਟਲ ਸਟੇਟਮੈਂਟ ਨੂੰ ਲੈ ਕੇ ਹੋਰ ਬਹੁਤ ਚੀਜ਼ਾਂ ਨੇ ਉਹ ਬਾਈ ਨਾਲ ਲੱਗਦਾ। ਜਿਹੜਾ ਤੁਸੀਂ ਚੈਨਲ ਬਣਾਇਆ ਬਾਈ, ਕਿਦੋਂ ਬਣਾਇਆ ਸੀਗਾ ਚੈਨਲ ਪਹਿਲਾਂ ਦੱਸੋ? ਵੀ ਪਹਿਲਾਂ ਮੈਂ ਚੈਨਲ ਨੂੰ ਜਿਵੇਂ ਆਪਣਾ ਤੁਹਾਡੇ ਵਾਲਾ ਹਿਸਾਬ ਸੀ, ਮੇਰਾ 1.5 ਸਾਲ ਹੋ ਗਿਆ ਸੀ ਬਣੇ ਨੂੰ, ਵੀਡੀਓ 2-3 ਪਾਈਆਂ ਅਤੇ ਫਿਰ ਮੇਰਾ ਝੁੱਕ ਗਿਆ ਕਿਉਂਕਿ ਵੀਡੀਓ ਤੁਸੀਂ ਚੈਨਲ ਤਾਂ ਹੀ ਚਲਾ ਸਕਦੇ ਹੋ ਜਿਹੜੀ ਚੀਜ਼ 'ਤੇ ਤੁਹਾਨੂੰ ਪਸੰਦ ਆ। ਫਿਰ ਮੈਂ ਆਪਣਾ ਇੰਟਰਸਟ ਲੱਭਿਆ, ਮੈਂ ਕਿਹਾ ਜੀ ਮੇਰਾ ਤਾਂ ਕਨੈਕਸ਼ਨ ਨੈਟਵਰਕਿੰਗ 'ਚ ਇੰਟਰਸਟ ਆ। ਫਿਰ ਉਹ ਮੈਂ ਰੀਸੈਂਟਲੀ ਜਨਵਰੀ ਤੋਂ ਐਕਟਿਵ ਹੋ ਗਿਆ ਸੀਗਾ ਜੀ, ਅਤੇ ਹੁਣ ਜਨਵਰੀ ਤੋਂ ਲੈ ਕੇ ਹੁਣ ਤੱਕ ਮੈਂ 14 ਜਾਂ 15 ਬੰਦਿਆਂ ਨੇ ਇੰਟਰਵਿਊ ਬਣਾ ਚੁੱਕਿਆ। ਬਾਕੀ ਬਾਈ ਇੰਗਲਿਸ਼ 'ਚ ਵੀਡੀਓ ਬਣਾਉਂਦਾ, ਜਿਹੜੇ ਕਹਿੰਦੇ ਬਾਈ ਇੰਗਲਿਸ਼ ਨਹੀਂ ਆਉਂਦੀ, ਸਬਟਾਈਟਲ ਮਿਲ ਜਾਣਗੇ, ਨਾਲੇ ਤੁਸੀਂ ਆਪਦੀ ਇੰਗਲਿਸ਼ ਤੇਜ਼ ਕਰ ਲਿਓ, ਹੈ ਨਾ।
ਤੇ ਬਾਈ ਬਾਕੀ ਜਦੋਂ ਫੈਮਿਲੀ ਵਲੌਗ ਚੱਲਦੇ ਆ, ਟਰੈਵਲਿੰਗ ਵਲੌਗ ਕਰਦੇ, ਮੇਰੇ ਵਰਗੇ ਟਰੈਕਿੰਗ ਵਲੌਗ ਪਾਉਂਦੇ ਆ, ਮਸਾਲੇਦਾਰ ਵੀਡੀਓ ਆਉਂਦੀਆਂ ਨੇ, ਤੁਸੀਂ ਫਿਰ ਇੱਧਰ ਨੂੰ ਕਿਵੇਂ ਨਿਕਲ ਗਏ? ਤੇ ਤੁਹਾਡਾ ਵੀ ਕੀ ਕਰਦਾ? ਨਹੀਂ ਆਪਣਾ ਯਾਰ ਥੋੜਾ ਮੇਰੇ ਤੋਂ ਹੁੰਦਾ ਨਹੀਂ, ਮਸਾਲਾ ਪੈਂਦਾ ਨਹੀਂ ਹੈਗਾ, ਨੇਚਰ ਥੋੜਾ ਕਮੇਡੀ ਵਾਲਾ ਹੈ ਨਹੀਂ। ਓਕੇ ਤੇ ਬਾਕੀ ਜਿਵੇਂ ਮੇਰੀ ਪਹਿਲੀ ਬੁੱਕ ਪੜ੍ਹੀ ਸੀ ਨਾ ਜੀ, ਤੇ ਮੈਂ ਫਿਰ ਬੁੱਕਸ ਦੇ ਵਿੱਚ ਬਹੁਤ ਪੜ੍ਹਨ ਲੱਗ ਗਿਆ। ਤੇ ਉਹ ਮਾਈਂਡ ਸੈਟ ਹੀ ਮੇਰਾ ਇੱਦਾਂ ਨਹੀਂ ਬਣ ਗਿਆ, ਜਾਂ ਇਹਨਾਂ ਨੇ ਹੀ ਗੱਲਾਂ ਮਾਰਨੀਆਂ ਨੇ। ਇਹ ਉਹ ਬੰਦੇ ਨੇ ਜਿਹੜੇ 15 ਸਾਲ 20-25 ਸਾਲ ਦੀ ਨੌਲੇਜ ਲੈ ਚੁੱਕੇ, ਵੀ ਸਿੱਖਣ ਨੂੰ ਮਿਲੂ ਕੁਛ। ਓਕੇ ਦੇਖੋ ਜੇ ਤਾਂ ਬਾਈ ਗੱਲ ਸਿੱਧੀ ਜੇ ਤਾਂ ਜਿਹੜਾ ਮਸਾਲਾ ਮਸੂਲਾ ਲਟਰਮ ਪਟਰਮ ਉਹ ਤਾਂ ਦੇਖੋ YouTube ਸਾਰੀ ਭਰੀ ਪਈ ਹੈ। ਜੇ ਕੋਈ ਕੰਮ ਦੀ ਚੀਜ਼ ਸਿੱਖਣੀ ਹੋਵੇ, ਮੈਂ ਬਾਈ ਦਾ ਖੁਦ ਦਾ ਚੈਨਲ, ਜਿਵੇਂ ਟਰੱਕ ਚਲਾਉਣਾ ਹੁੰਦਾ ਖੁਦ ਦਾ ਚੈਨਲ ਦੇਖਦਾ, 50 ਮਿੰਟਾਂ ਦੇ ਬਾਈ ਸੈਸ਼ਨ ਕਰਦਾ ਜ਼ੂਮ ਕਾਲ ਤੇ, ਗੋਰੇ ਗੋਰੀਆਂ ਜਿਹੜੇ ਕਿ ਇੰਗਲਿਸ਼, ਸਾਰੇ ਇੰਗਲਿਸ਼ 'ਚ ਗੱਲ ਕਰਦਾ ਬਾਈ, ਨਾਲੇ ਸਬ ਟਾਈਟਲ ਨਾਲ ਜਿਹੜੀ ਇੰਗਲਿਸ਼ ਤੇਜ਼ ਹੋ ਜੂਗੀ, ਨਵੀਂ ਚੀਜ਼ ਸਿੱਖਣ ਨੂੰ ਮਿਲੂਗੀ। ਕਿਉਂਕਿ ਮੈਂ ਵੀ ਫੈਮਿਲੀ ਵਲੌਗ ਪਾਉਣਾ ਹੈ ਨਾ, ਕਿਤੇ ਨਾ ਕਿਤੇ ਮੈਨੂੰ ਵੀ ਰਿਅਲਾਈਜ਼ ਹੁੰਦਾ ਵੀ ਉਹਨਾਂ ਤੋਂ ਨਾ ਤਾਂ ਤੁਹਾਡਾ ਵਿਕਾਸ ਹੋਵੇ, ਨਾ ਹੀ ਮੇਰਾ ਵਿਕਾਸ ਹੁੰਦਾ। ਠੀਕ ਆ, ਕਦੇ ਮਹੀਨੇ 'ਚ 1-2 ਚੱਲ ਜਾਂਦੇ ਨੇ ਵੀ ਚਲੋ ਬੰਦਾ ਫੰਕਸ਼ਨ ਲਈ ਦੇਖ ਲੈਂਦਾ, ਪਰ ਆਖਿਰ ਤਾਂ ਆਪਾਂ ਨੂੰ ਜਿਹੜੇ ਸੋਸ਼ਲ ਜਿਹੜੇ ਇਸ਼ੂ ਨੇ ਆਪਣੇ, ਉਹਨਾਂ 'ਤੇ ਹੀ ਗੱਲਬਾਤ ਕਰਨੀ ਪੈਂਦੀ ਹੈ, ਇਮੋਸ਼ਨਲ ਆਪਣੇ ਉਹਨਾਂ ਨਾਲ ਜੁੜੇ ਨੇ। ਸੋ ਬਾਈ ਜੀ ਚੈਨਲ ਦਾ ਨਾਮ ਦੱਸੋ। ਹਰਪ੍ਰੀਤ ਸਿੰਘ ਜੀ, ਹਰਪ੍ਰੀਤ ਸਿੰਘ ਹੀ ਹੈ ਜੀ। ਤੇ ਉਹਦੇ 'ਤੇ ਲਗਭਗ ਵੀਡੀਓ ਕਾਫੀ ਆ ਚੁੱਕੀਆਂ ਨੇ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾਊਂਗਾ ਮੈਂ। ਜ਼ਰੂਰ ਬਾਈ ਨੂੰ ਇੰਸਟਾਗ੍ਰਾਮ 'ਤੇ ਜੇ ਤੁਸੀਂ ਆਪਦੀ ਕੋਈ ਸਟਰਗਲ ਸਟੋਰੀ ਜਾਂ ਕੁਝ ਵੀ ਬਾਈ ਨਾਲ ਵੈਸੇ ਵੀ ਅਪਰੋਚ ਕਰਨੀ ਆ, ਜ਼ਰੂਰ ਕਰਿਓ। ਤੇ ਬਾਕੀ ਹੁਣ ਵਲੰਟੀਅਰ ਵਰਕ 'ਤੇ ਗੱਲ ਕਰਦੇ ਹਾਂ ਬਾਈ, ਜਿਹੜਾ ਤੁਸੀਂ ਵਲੰਟੀਅਰ ਵਰਕ ਕਰਦੇ ਹੋ, ਕੀ ਕਰਦੇ ਹੋ ਉਹਦੇ 'ਚ, ਮਤਲਬ ਮੇਨ? ਤੇ ਇਹਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਵਲੰਟੀਅਰ ਵਰਕ ਪਹਿਲਾਂ ਵੀ ਕਿਉਂ ਜ਼ਰੂਰੀ ਹੈ, ਹੈ ਨਾ। ਤੁਸੀਂ ਜੀ ਵਲੰਟੀਅਰ ਵਰਕ ਜਦੋਂ ਕਰਦੇ ਹੋ, ਤੁਸੀਂ ਆਪਣੀਆਂ ਸਕਿੱਲਸ ਯੂਜ਼ ਕਰ ਰਹੇ ਹੋ, ਜਿਹਦੇ ਲਈ ਤੁਹਾਨੂੰ ਪੈਸੇ ਨਹੀਂ ਮਿਲ ਰਹੇ। ਪਹਿਲਾਂ ਤਾਂ ਜੇ ਤੁਹਾਨੂੰ ਜਿਵੇਂ ਕੋਈ ਚੀਜ਼ ਪਸੰਦ ਆ, ਤੁਸੀਂ ਆਏ, ਅਗਲਾ ਬੰਦਾ ਜੇ ਮਿਲਦਾ, ਤੁਹਾਡੇ 'ਚ ਇੱਕ ਬ੍ਰਿਜ ਹੋ ਗਿਆ, ਤੁਹਾਨੂੰ ਦੋਨਾਂ ਨੂੰ ਸੇਮ ਚੀਜ਼ ਪਸੰਦ ਆ, ਹਾਂਜੀ, ਤੁਸੀਂ ਉਹਨਾਂ ਨਾਲ ਕਨੈਕਸ਼ਨ ਬਣਾ ਸਕਦੇ ਹੋ, ਪਲੱਸ ਤੁਸੀਂ ਸੇਵਾ ਕਰ ਸਕਦੇ ਹੋ ਸੁਸਾਇਟੀ ਦੀ। ਸੋ ਜੀ ਮੇਰਾ ਵਲੰਟੀਅਰ ਇੱਦਾਂ ਹੀ ਆ, ਮੈਂ ਸੇਵਾ ਫੂਡ ਬੈਂਕ ਦੇ ਵਿੱਚ ਕੰਮ ਕੀਤਾ ਸੀਗਾ ਜੀ, ਮੈਂ ਗੋਇਆ ਦੇ ਲੰਗਰ ਦੇ ਵਿੱਚ ਵੀ ਕੰਮ ਕੀਤਾ ਸੀਗਾ, ਤੇ ਮੇਰਾ ਮੇਨ ਮਕਸਦ ਆਈ ਸੀ ਕਿ ਮੈਂ ਕਿੱਦਾਂ ਦੋਸਤ ਬੰਦਿਆਂ ਨੂੰ ਮਿਲ ਸਕਾਂ, ਮੇਰਾ ਆਹੀ ਹੁੰਦਾ। ਬਿਲਕੁਲ, ਕਿਉਂਕਿ ਇਹ ਚੀਜ਼ ਮੈਂ ਰਿਅਲਾਈਜ਼ ਕੀਤੀ ਹਰਪ੍ਰੀਤ, ਮੈਂ ਤੈਨੂੰ ਹੁਣ ਵੀਡੀਓ ਚੱਲੀ ਜਾਂਦੀ ਦੇਖ ਲੈ, ਪਰ ਇਹ ਬਿਹਾਈਂਡ ਦੀ ਕੈਮਰੇ ਦੀ ਗੱਲ ਆ। ਪਰ ਗੱਲ ਇਹ ਆ ਵੀ ਜਿਉਂ ਲੋਕਾਂ ਨੂੰ ਮੈਂ ਮਿਲਣ ਲੱਗ ਗਿਆ, ਉੱਥੇ ਮੈਂ ਦੇਖੋ ਮੈਂ ਆਪਣਾ ਕੁੜੀ ਨੂੰ ਮਿਲਿਆ, ਉੱਥੇ ਤੁਸੀਂ ਮੈਨੂੰ ਮਿਲੇ, ਉੱਥੋਂ ਬਾਅਦ ਮੈਂ ਇੰਨੇ ਲੋਕਾਂ ਤੱਕ ਅਪਰੋਚ ਕੀਤੀ ਤੁਹਾਡੇ ਚੈਨਲ ਤੋਂ, ਜਾਂ ਬਾਕੀ ਵੀ ਜਿੰਨੇ ਲੋਕਾਂ ਨੂੰ ਤੁਸੀਂ ਮਿਲੀ ਜਾਓਗੇ, ਹੈ ਨਾ, ਵਿਚਾਰ ਦਾ ਆਦਾਨ ਪ੍ਰਦਾਨ ਹੁੰਦਾ ਰਹੂ, ਸਿੱਖਣ ਨੂੰ ਮਿਲਦਾ, ਨਵੇਂ ਲੋਕਾਂ ਤੱਕ ਅਪਰੋਚ ਕਰਦੇ ਆ। ਤੇ ਬਾਈ ਤੋਂ ਮੈਂ ਕਿੰਨਾ ਕੁਝ ਸਿੱਖਿਆ ਨਾ, ਮਾਰਕੀਟਿੰਗ ਆ ਜਿਹੜੀ ਹੁੰਦੀ ਆ, ਨੈਟਵਰਕਿੰਗ ਹੋ ਗਈ, ਵਲੰਟੀਅਰ ਵਰਕ ਜਿਹੜਾ ਕਿ ਆਪਣੇ ਸਟੂਡੈਂਟ ਦੇ ਵਿੱਚ ਜਿਹੜਾ ਆਪਣੇ ਬਹੁਤ ਘੱਟ ਦੇਖਣ ਨੂੰ ਮਿਲਦਾ। ਤੇ ਕੈਨੇਡਾ ਦੇ ਵਿੱਚ ਵਲੰਟੀਅਰ ਵਰਕ ਹੁਣ ਮੈਂ ਬਾਈ ਨੂੰ ਮਿਲ ਲਿਆ, ਹੈ ਨਾ, ਜਿੱਦਾਂ ਮੈਂ ਬਾਈ ਨੂੰ ਪੁੱਛਿਆ, ਮੈਂ ਬਾਈ ਕਿੱਥੇ, ਕਹਿੰਦਾ 8 ਵਜੇ, ਕਹਿੰਦਾ ਮੈਂ ਕੋਈ ਕੰਮ ਹੁੰਦਾ, ਕਹਿੰਦਾ ਮੈਨੂੰ ਘੰਟਾ, ਮੈਂ ਕਿੱਥੇ ਜਾਣਾ ਹੁੰਦਾ। ਫਿਰ ਬਾਈ ਨੇ ਦੱਸਿਆ, ਕਹਿੰਦਾ ਅਸੀਂ ਆਹ ਕੰਮ ਕਰਦੇ ਹਾਂ। ਕਹਿੰਦਾ ਹੌਲੀ ਬਾਈ ਸੋਚਦਾ ਵੀ ਜਿੱਦਾਂ ਸਟੂਡੈਂਟ ਇਹ ਕਰਦੇ ਵੀ ਨੇ, ਜਿਹੜੇ ਸਟੂਡੈਂਟ ਨਵੇਂ ਆਉਂਦੇ ਉਹਨਾਂ ਨੂੰ ਰੂਮ ਲੱਭ ਕੇ ਜਾਂ ਹੋਰ ਦੱਸਣਾ, ਹੈ ਨਾ, ਇਹ ਗੱਲਾਂ ਤੁਸੀਂ ਤੋਂ ਬਹੁਤ ਵਧੀਆ ਚੀਜ਼ ਆ ਬਾਈ। ਜੇ ਤੁਸੀਂ ਜੁੜਨਾ ਚਾਹੁੰਦੇ ਹੋ ਬਾਈ ਨਾਲ, ਬਾਈ ਨੂੰ ਜ਼ਰੂਰ ਮੈਸੇਜ ਕਰ ਲਿਓ ਇੰਸਟਾਗ੍ਰਾਮ 'ਤੇ, ਈਮੇਲ ਬਾਈ ਦੀ ਪਾ ਦੂੰਗਾ, ਸਾਰਾ ਡਿਸਕ੍ਰਿਪਸ਼ਨ ਦੇ ਵਿੱਚ ਬਾਈ ਦਾ ਪੂਰਾ ਸਾਰਾ ਹੀ ਪਾ ਦੂੰਗਾ। ਬਾਈ ਜੀ ਆਪਦੇ ਵੱਲੋਂ ਕੁਝ ਕਹਿਣਾ ਚਾਹੁੰਦੇ ਹੋ, ਕੁਝ ਰਹਿ ਗਿਆ ਹੋਵੇ ਆਪਣੇ? ਨਹੀਂ ਵੀ ਤੁਸੀਂ ਨਾ ਇੱਕ ਗੱਲ ਕਹੀ ਸੀ, ਜਿਵੇਂ ਤੁਸੀਂ ਅਕਵਿੰਦਰ ਨੂੰ ਮਿਲੇ ਤੇ ਆਪਾਂ ਫਿਰ ਕਨੈਕਸ਼ਨ ਬਣਿਆ। ਬਿਲਕੁਲ, ਮੈਂ ਇੱਕ ਗੱਲ ਸ਼ੇਅਰ ਕਰਨਾ ਚਾਹੂੰਗਾ, ਮੈਂ ਨਾ ਇੱਦਾਂ ਬੁੱਕ ਦੇ ਵਿੱਚ ਪੜ੍ਹਿਆ ਸੀਗਾ, ਤੁਸੀਂ ਜਿਹੜੇ ਵੀ ਮੇਨ ਬੰਦੇ ਨੂੰ ਮਿਲਣਾ ਚਾਹੁੰਦੇ ਹੋ, ਤੁਸੀਂ ਉਹਦੇ ਤੋਂ ਸਿਰਫ 2 ਕਨੈਕਸ਼ਨ ਦੂਰ ਹੋ। ਮੈਂ ਅਕਵਿੰਦਰ ਨੂੰ ਜਾਣਦਾ ਸੀ, ਚਲੋ ਮੇਰੇ ਕਰਕੇ ਵੀ ਮੈਂ ਤੁਹਾਨੂੰ ਮਿਲਿਆ। ਇੱਦਾਂ ਹੀ ਹੁਣ ਜੇ ਮੈਂ ਕਿਸੇ ਨੂੰ ਲੈ ਕੇ ਆਉਣਾ ਚਾਹੁੰਦਾ, ਜਾਂ ਮੈਂ ਤੁਹਾਨੂੰ ਜਾਣਦਾ, ਤੁਸੀਂ ਉਹਨੂੰ ਜਾਣਦੇ ਤੋਂ ਅੱਗੇ ਜਾਣਦੇ, ਤੁਸੀਂ ਹਰ ਬੰਦੇ ਤੋਂ 2 ਕਨੈਕਸ਼ਨ ਦੂਰ ਹੋ। ਨੈਟਵਰਕ ਬਣਾਉਣ ਲੱਗੇ ਸੰਗਿਓ ਨਾ, ਤੇ ਨੈਟਵਰਕ ਵੀ ਇੱਦਾਂ ਨਾ ਬਣਾਇਓ ਕਿ ਯਾਰ ਕੰਮ ਲੈਣਾ। ਬਿਲਕੁਲ, ਹਮੇਸ਼ਾ ਹੋ ਸਕੇ ਨਾ ਹੈਲਪ ਹੀ ਕਰਿਓ, ਐਕਸਪੈਕਟ ਨਾ ਕਰਿਓ ਕਿ ਉਹ ਵੀ ਤੁਹਾਡੀ ਹੈਲਪ ਕਰੇ, ਹਮੇਸ਼ਾ ਹੈਲਪ ਕਰਿਓ। ਸੋ ਦੋਸਤੋ, ਹਰਪ੍ਰੀਤ ਨਾਲ ਗੱਲਬਾਤ ਕੀਤੀ ਨਾ, ਬਹੁਤ ਵਧੀਆ ਲੱਗਿਆ। ਜੇ ਤੁਹਾਡਾ ਕੋਈ ਵੀ ਸਵਾਲ ਹੋਇਆ, ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਲਿਓ। ਇੱਕ ਥੋੜ੍ਹਾ ਜਿਹਾ ਬਾਈ ਬਣ ਕੇ ਸਬਰ ਕਰਿਆ ਕਰੋ ਨਾ, 2 ਦਿਨ ਜੇ ਮੈਸੇਜ ਜਵਾਬ ਨਹੀਂ ਮਿਲ ਜੇ, ਸਾਨੂੰ ਵੀ ਕੰਮ ਹੁੰਦਾ, ਬਾਈ ਨੂੰ ਵੀ ਕੰਮ ਹੁੰਦਾ ਨਾ। ਤੇ ਬਾਕੀ ਫਿਰ ਕਹਿੰਦੇ ਤੁਸੀਂ ਗੁੱਸੇ ਨਾਲ ਬੋਲਦਾ ਇੰਸਟਾਗ੍ਰਾਮ 'ਤੇ, ਕੰਮ ਬਾਹਲਾ ਹੁੰਦਾ ਬਾਈ। ਹੁਣ ਤੁਸੀਂ ਮੈਸੇਜ ਕਰਦੇ ਹੋ, ਹੈਲੋ, ਘੰਟੇ ਬਾਅਦ ਹੈਲੋ, ਫਿਰ ਚੜ ਵੀ ਆ ਜਾਂਦੇ। ਚੜ ਵੀ ਉਸੇ ਨੂੰ ਹੀ ਆਊਗੀ ਨਾ, ਮੈਨੂੰ ਬਹੁਤ ਕਹਿੰਦੇ ਚੜ ਜਾਂਦਾ, ਕਹਿੰਦੇ ਚੜ ਤਾਂ ਫਿਰ ਆਊਗੀ ਜਦੋਂ ਹਰ ਇੱਕ ਦਾ ਜਵਾਬ ਦਿੰਦਾ, ਉਹਦੇ 'ਚੋਂ 1-2 ਬੰਦੇ ਗਾਲਾਂ ਵਾਲੇ ਵੀ ਹੁੰਦੇ ਨੇ। ਸੋ ਖਿੱਚਦਾ ਮੈਂ ਤਾਂ ਹੀ ਹੁੰਨਾ ਵੀ ਤੁਸੀਂ ਥੋੜ੍ਹਾ ਜਿਹਾ ਪੇਸ਼ੈਂਸ ਕਰਿਆ ਕਰੋ ਭਰਾਵੋ, ਸਾਡੇ ਦੇ ਵੀ ਕੰਮ ਦਾ ਬਰਡਨ ਆ ਨਾ। ਅੱਜ ਇੱਕ ਦਿਨ ਬਾਈ ਕੋਲੇ ਆਇਆ, ਹੋਰ ਵੀਡੀਓ ਬਹੁਤ ਬਣਾਉਣੀਆਂ ਨਾ, ਤੇ ਟਾਈਮ ਕੱਢ ਕੇ ਥੋੜ੍ਹਾ ਜਿਹਾ ਪੇਸ਼ੈਂਸ ਰੱਖ ਲਿਆ ਕਰੋ। ਗੱਲ ਦਾ ਆਨਸਰ ਤਾਂ ਮਿਲ ਹੀ ਜਾਊ, ਪੱਕੀ ਗੱਲ ਆ। ਤੇ ਬਾਕੀ ਕੋਈ ਹੋਰ ਸਵਾਲ ਹੋਵੇ ਬਾਈ ਦੇ ਰਿਗਾਰਡਿੰਗ, ਬਾਈ ਨੂੰ ਮੈਸੇਜ ਕਰ ਲਿਓ, ਬਾਈ ਵੀ ਹੌਲੀ ਜਵਾਬ ਦਿੰਦਾ ਨਾ, ਹਰ ਇੱਕ ਦਾ ਕੰਮ ਹੈ ਇੱਥੇ। ਤੇ ਮਿਲਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਵੀਰ ਦੇ ਨਾਲ, ਇੱਕ ਇਨਫੋਰਮੇਸ਼ਨ ਵਾਲੀ ਵੀਡੀਓ ਲੈ ਕੇ। ਤਦ ਤੱਕ ਲਈ ਫਿਰ ਦੇਖਦੇ ਰਹੋ ਜੀ ਪੇਂਡੂ ਕ੍ਰੀਏਟਰ, ਤੇ ਹਰਪ੍ਰੀਤ ਬਾਈ ਦਾ ਚੈਨਲ ਜ਼ਰੂਰ ਦੇਖਣਾ ਭੁੱਲਿਓ ਨਾ। ਠੀਕ ਆ ਬਾਈ ਜੀ, ਸ਼ੁਕਰੀਆ ਜੀ। ਨਹੀਂ, ਥੈਂਕ ਯੂ। ਓਕੇ ਜੀ, ਥੈਂਕ ਯੂ ਭਾਜੀ।